अगर अजे कानून पाले पास हो गए ना तो साडे बच्चे भी यूपी बिहार वांगू रुजगार के लिए भड़कांगे, साडे भी बुरे हाल होणगे, असीं नहीं चाहुंदे। देखो क्यों रवा रहे हो मोदी साहब, हुण तां हंझू भी आ गए साडे अखां चों। बिल्कुल, देखो साफ ते सीधा स्पष्ट यह आ कि मीटिंगा तो बहुत हो गई, गल मीटिंग ते नहीं खड़ी। गल यह है कि जिहड़ा यह कानून ने यह किसानां लई हानिकारक ने, ते यह सरकार नूं रद्द करने चाहिए। जिद्दर सरकार रद्द कर दूगी उस समय किसान ने जिहड़े इत्थों चले जाणगे। मसला यह है कि सरकार कमेटियां बना के मीटिंगां दे विच गुमराह करके उन्हां नूं किसानां नूं है जिहड़ा इहदे फायदे दस रही आ। दूजे पासे मोदी जिहड़ा बयान दिंदा है कि इह फायदे च ने, ते इक पासे उह मीटिंग च बुला रहा, तां सीधा स्पष्ट है कि तानाशाह सरकार आ। यह जी तानाशाह सरकार पिछे नहीं मुड़ती होंगी, उन्होंने जो सबक लोग लहर सिखाती होंगी आ। जो किसान पहला करजे की मार थले आ, मजबूरिया थले आ, अपना गुजारा करने लिए औखा, वो होर मार आ। पहला पंजाब का पानी लुटिया, पंजाब नूं यूरिए च फसाया, पंजाब नूं स्परेहां च फसाया, हुण पंजाब की MSP खत्म कर रहे हैं। असी भी यूपी बिहार वांगू सड़कों पर काम करने मजबूर कर रहे हैं। शायद सानू नहीं पता साड़ियां सड़क जमीना खोनिया चाहते हैं या सानू लाचार करना चाहते हैं, ये सानू नहीं पता लग रहा। कोशिश साड़ी यही है भी असी पता कर लिए। इत्थे सोशल मीडिया बहुत ज़्यादा आ, पर सिर्फ 1% दिखाने लिए नैशनल मीडिया आ रहा जो कि साड़ी नैगेटिविटी दिखा रहा, तो 99% सोशल मीडिया आ रहा, वो मीडिया आ रहा जिन्हों लोग हाईलाइट नहीं करते, जिन्होंने लोग देखना घट पसंद करते हैं, वो किसानों के हक की गल कर रहा। मैं गरंटी दिना, गरंटी नहीं दिंदा, मैं विश्वास है कि हुण सारे किसान ये नैशनल मीडिया घट देखा करनगे। नॉर्मल अपने पंजाब का मीडिया, अपने सोशल मीडिया पेजेस, यूट्यूबरस, जिहड़े यूट्यूबरस अज इत्थे इन्नी मेहनत कर रहे हैं उन्होंने देखने की कोशिश करया करनगे। असी आपदी होंद की लड़ाई लड़ रहे हाँ, साडी खेती की लड़ाई रख रहे हाँ, साडी किसानी की लड़ाई लड़ रहे हाँ। साडे चों तुहानूं कोई खालिस्तानी दिखदा? सानू तो लगता नहीं किसी ने असी बंब तैयार किया, और जे किसी ने किया होया सानू दस दिओ खालिस्तानी कौन ने। खालिस्तानी भी खालस का मतलब की हुंदा पहला ये पुछ लो, जिहड़े कह रहे हैं खालिस्तानी, खालस का मतलब हुंदा प्योर। गोल्ड नूं भी आपां खालस सोना क्यों कहने भी प्योर सोना यार, असी भी सिर्फ प्योर राज चाहुंदे आ, मोदी साहब दे देण साडे हक सानू दे देण, असी इन्हां नूं खालिस्तानी मान लैंदे आ। मंगिया असी किसी ने इत्थे कदे भी साडे जिद्दण दा मैं आ, एक भी नारा खालिस्तान का नहीं सुनिया असी, एक भी नारा नहीं सुनिया खालिस्तान का। हाँ जो बोले सोनिहाल सति श्री अकाल, वो साडा एक एडा बड़ा नारा है जिन्होंने असी हर वक्त माण करते हैं, हर खुशी दे असी अपने ब्याह से यार वो गाने नारे नूं लाने, अपने भोगां ते लाने, अपने हर खुशी के माहौल से लाने। उन्होंने जे तुसी खालिस्तान नाल जोड़ना जोड़ी जाण, सानू उस मीडिया का कोई फर्क नहीं पैंदा। देखो जी किसी पार्टी नाल फंडेड कहने हो बकवास आ, असी सिरे तो नकेदी करते हैं सब की। हाँ साडे दोस्त मित्र साथ दे रहे हैं साडा, जिद्दां कि हुण सानू अज प्लेटां लैण जाणा, सानू कहिंदे मुल ना लैके आओ, असी अपनी जेब चों खर्च रहे हां, आ हो गया, आ हो गया, आ हो गया, मैं हो गया, मेरे ब्रदर ने 10-15 जने जिहड़ा साडा लंगर आ। हाँ सानू हैल्प मिल रही है, पानी सानू फ्री आया, सानू नहीं पता भी किने भेजा, असी ना उहदा नाम लैणा ना सानू पता। जे कोई कहिंदा फंडेड है फॉरगेट इट, आई डोंट केयर फॉर एवरीथिंग, पर असी इह चीज़ मानदे हां भी सानू हैल्प मिल रही है, साडे साथ दे रहे ने साडे पंजाबी साथ। 2 साल का राशन तो असी खुद लैके आए हैं, सानू फंडेड की लोड़ है? साडी ट्राली च निगाह मारो, 2 साल का राशन है साडे को, असी 7 जाने हां, साडे को घट्टो घट 5 क्विंटल दा आटा है, ते 2-2 क्विंटल का समान साडे को, सानू की लोड़ है फंड की? नाले कैप्टन तो असीं सारी दिहाड़ी पंजाबी कैप्टन नूं गालां कढ रहे ने, मैनूं नहीं लगता उन्नियां गालां मोदी नूं पैंदियां होणियां जिन्नियां कैप्टन नूं पै रहीआं ने। जे तुसीं कह रहे हो भी कैप्टन तो फंडेड है, मैनूं नहीं लगता भी जिन्नियां गालां मोदी ते कैप्टन च बराबर कढ रहे ने इस टाइम। अगर कैप्टन या फिर मोदी दोनों पैरलर ने साडे लई, बराबर ने, दोनों ही साडे लई मुजरिम ने, दोनों ने वादे किए ने, दोनों ही मुकरे ने। ना तो कैप्टन ने साडे करजे माफ़ किए ने, ना मोदी ने सानू 15 लाख दिता, दोनों ने रल मिल के। कैप्टन नूं कहड़ा पता नहीं सी बिल बारे, क्यों सैन किए भी उदों जो अजो अजो फंडेड है? सानू कह रहे ने लोग जिहड़े भी मीडिया कह रहे आ, सानू नहीं पता किहड़ा कह रहा, असीं नहीं देखिया ना, असीं देखणे इहो जे मीडिया नूं। मैं तां सरेआम कह रहा भी इहो जे मीडिया का बाइकआउट करो, कंगना रावत का बाइकआउट करो, इहो जे लोगों का बाइकआउट करो जिहड़ा सानू भड़का रहा। क्यों यार असी फंडेड की लोड़ है सानू? असीं मर गए, हाथ पैर दिते बाबे नानक ने सानू, असीं तां साडा तां बाबे नानक का ही कहना सी भी किरत करो वंड सको, असीं तां वंड की सकते हैं। 25% इदां दे लोक आंदे ने जिन्हां नूं आपदा फ्यूचर दिखदा इस चीज़ च भी शायद सानू टिकट मिल जूगा या शायद सानू वोटां मिल जाणगियां, पर एक गरंटी दिंदे असीं
ਜਿਹੜੇ ਕਿਸਾਨ ਬਣ ਕੇ ਆਏ ਨੇ ਅੱਜ ਅਸੀਂ ਉਹਨਾਂ ਦੇ ਨਾਲ ਹਾਂ, ਜਿਹੜੇ ਲੀਡਰ ਬਣ ਕੇ ਆਏ ਨੇ ਉਹਨਾਂ ਦੇ ਨਾਲ ਨਹੀਂ ਹੈਗੇ। ਅਸੀਂ ਹਰੇਕ ਲੀਡਰ ਦਾ ਬਾਈਕਾਟ ਕਰਾਂਗੇ ਇੱਥੇ ਆ ਕੇ, ਜਿਹੜੇ ਪੋਲੀਟੀਸ਼ੀਅਨ ਪੋਲੀਟਿਕਸ ਦੀ ਸੋਚ ਰੱਖੇਗਾ। ਤੁਸੀਂ ਹੁਣ ਸੋਚੋ ਆਹ ਫੰਡਡ ਹੈ, ਆਹ ਦੱਸੋ ਸਾਨੂੰ ਫੰਡਡ ਹੈ, ਉਹ ਬ੍ਰਦਰ ਆ ਕੇ ਰੱਖ ਗਿਆ, ਸਾਨੂੰ ਨਹੀਂ ਪਤਾ ਕੌਣ ਇਹ, ਅਸੀਂ ਇੱਥੇ ਖਾਣਾ ਨਹੀਂ। ਸ੍ਰੀ ਅਕਾਲ, ਇਹ ਫੰਡਡ ਨਹੀਂ ਹੈਗਾ, ਇਹ ਫੰਡਡ ਨਹੀਂ ਹੈਗਾ, ਇਹ ਪਿਆਰ ਆ ਲੋਕਾਂ ਦਾ, ਦਿੱਲੀ ਦੇ ਲੋਕਾਂ ਦਾ, ਹਰਿਆਣੇ ਦੇ ਲੋਕਾਂ ਦਾ, ਉਹਨਾਂ ਦੀ ਵੀ ਲੜਾਈ ਆ। ਅਗਰ ਅੱਜ ਪੰਜਾਬ ਦਾ ਕਿਸਾਨ ਮਰਦਾ, 90% ਮਜ਼ਦੂਰ ਮਰ ਜੂਗਾ ਜਿਹੜਾ ਕਿ ਜਾ ਕੇ ਪੰਜਾਬ 'ਚ ਖੇਤੀ ਕਰਦਾ, ਜ ਲੇਬਰ ਕਰਦਾ। 70% ਵਪਾਰੀ ਉਹ ਮਰੂਗਾ ਜਿਹੜਾ ਸਾਡੇ ਵਿਆਹਾਂ 'ਤੇ ਚੱਲ ਰਿਹਾ, ਜਿਨ੍ਹਾਂ ਨੂੰ ਅਸੀਂ ਸੁਣ ਰਿਹਾ। ਕਿਹੜਾ ਸਿੰਗਰ ਬਾਜੂ ਅਗਰ ਪੰਜਾਬੀ ਵਿਆਹ ਨਹੀਂ ਕਰਦਾ? ਤੁਸੀਂ ਦੱਸੋ ਕਿਹਦੇ ਡੀਜੇ ਚੱਲਣਗੇ ਅਗਰ ਪੰਜਾਬੀ ਵਿਆਹ ਨਹੀਂ ਕਰਦਾ? ਕਿਹਦੇ ਮੈਰਿਜ ਪੈਲੇਸ ਚੱਲਣਗੇ? ਅਗਰ ਮੈਂ ਅੱਜ ਦਿਹਾੜੀ ਜਾਂਦਾ ਮੈਰਿਜ ਪੈਲੇਸ 'ਚ ਵਿਆਹ ਕਰ ਲੂੰਗਾ? ਨਹੀਂ ਕਰ ਸਕਦਾ। ਕਿਹੜਾ ਸੋਨਾ ਖਰੀਦ ਲੂ ਜੱਟ ਜਿਹਦੇ ਕੋਲ ਵਿਆਹ ਘਰੇ ਰੋਟੀ ਖਾਣ ਨੂੰ ਦਾਣੇ ਨਹੀਂ ਹੈਗੇ, ਖਰੀਦ ਲੂਗਾ? ਕੌਣ ਕਰੇ ਫੰਡਡ? ਅਸੀਂ ਤਾਂ ਬਹੁਤ ਮਜਬੂਰੀ ਦੇ ਮਾਰੇ ਅਸੀਂ ਫੰਡਾਂ ਲੈਣ ਲਈ ਨਹੀਂ ਆਏ। ਸਾਤੋਂ ਫੰਡ ਲੈ ਲਓ, ਅਸੀਂ ਮੋਦੀ ਸਾਹਿਬ ਨੂੰ ਦੇਣ ਲਈ ਤਿਆਰ ਆ, ਪਰ ਸਾਡੀਆਂ ਸ਼ਰਤਾਂ 4-5 ਮੰਨ ਲਓ, ਵਾਲੀਆਂ ਨਹੀਂ ਹੈਗੀਆਂ। ਤੁਸੀਂ ਕੀ ਸੋਚ ਰਹੀ ਆ? ਮੀਡੀਆ ਸਾਨੂੰ ਤਾਂ ਇਹ ਨਹੀਂ ਸਮਝ ਆ ਰਹੀ ਕੀ ਦਿਖਾਉਣਾ ਕੀ ਚਾਹੁੰਦੀ ਹੈ, ਸਿਰਫ ਮੋਦੀ ਸਾਹਿਬ ਦਿਖਾਉਣਾ ਚਾਹੁੰਦੀ ਹੈ ਯਾਰ। ਇੱਕ ਕੰਗਣਾ ਨਰੌਤ ਜੋ ਖੁਦ, ਚਲੋ ਸਾਡੀ ਭੈਣ ਅਸੀਂ ਮਾੜਾ ਸ਼ਬਦ ਨਹੀਂ ਕਹਿਣਾ, ਖੁਦ ਨਾਚ ਕਰਕੇ ਪੈਸੇ ਕਮਾ ਰਹੀ ਹੈ, ਸਾਡੀਆਂ ਬੀਬੀਆਂ ਨੂੰ 100 ਰੁਪਏ ਕਿਸੇ ਵਿਕਣ ਵਾਲੀ ਕਰ ਰਿਹਾ। ਕੀ ਸੋਚਦੇ ਹੋ ਕਿ ਮੇਰੀ ਮਾਂ 100 ਰੁਪਏ ਵਿਸੇ ਉਰੇ ਬੈਠ ਜੂਗੀ ਯਾਰ? ਨਹੀਂ ਬੈਠਦੀ, ਮੈਨੂੰ ਨਹੀਂ ਲੱਗਦਾ ਵੀ ਉਹਦੇ ਪੁੱਤ ਇੰਨੇ ਮਰੇ ਹੋਏ ਨੇ ਵੀ ਉਹਦੀ ਮਾਂ 100 ਰੁਪਏ ਤੇ ਦਿਹਾੜੀ ਜਾਊਗੀ ਜਾਂ ਬੈਠੂਗੀ ਕਿਤੇ। ਹਰੇਕ ਰਿਲੀਜਨ ਦਾ ਬੰਦਾ ਸਾਡੇ ਕੋਲ ਬੈਠ ਕੇ ਲੰਗਰ ਸਕਦਾ। ਤੁਹਾਨੂੰ ਅਸੀਂ ਪਿਕਚਰ 'ਚ ਖਿੱਚ ਕੇ ਦੇ ਦਾਂਗੇ, ਸਾਨੂੰ ਪਰ ਅਸੀਂ ਇਹ ਚੀਜ਼ 'ਚ ਬਿਲੀਵ ਨਹੀਂ ਕਰਦੇ, ਖਿੱਚ ਕੇ ਦੇ ਦਾਂਗੇ ਤੁਹਾਨੂੰ ਜਿੰਨੀਆਂ ਦੀਆਂ ਕਹੋ। ਸਵਾ ਸਾਡੇ ਲੰਗਰ 'ਤੇ ਹੀ, ਜਦਕਿ ਸਾਡਾ ਛੋਟਾ ਜਿਹਾ ਲੰਗਰ ਆ, ਅੱਗੇ ਬਹੁਤ ਵੱਡੇ ਲੰਗਰ ਨੇ। ਹਰ ਰਿਲੀਜਨ ਦਾ ਬੰਦਾ ਹੁੰਦਾ ਸਾਡੇ ਲੰਗਰ 'ਤੇ। ਦੂਸਰੀ ਗੱਲ, ਇਕੱਲੇ ਪੰਜਾਬ ਨੂੰ ਕਿਉਂ ਪ੍ਰੋਬਲਮ ਹੈ? ਹਰਿਆਣਾ ਨਹੀਂ ਹੈਗਾ ਸਾਡੇ 'ਚ, ਇਸ ਟਾਈਮ ਯੂਪੀ ਬੈਠੀ ਆ, ਮਹਾਰਾਸ਼ਟਰ ਆ ਗਿਆ, ਗੁਜਰਾਤ ਆ ਰਿਹਾ ਹੈ, ਰਾਜਸਥਾਨ ਪਹੁੰਚ ਗਿਆ, ਹੋਰ ਕਿੰਨੀਆਂ ਸਟੇਟਾਂ 'ਚ? ਅਸੀਂ ਤਾਂ ਚਾਹੁੰਦੇ ਹਾਂ ਵੀ ਤੁਸੀਂ ਸਾਨੂੰ ਪ੍ਰੋਬਲਮ ਹੈ, ਸਾਨੂੰ ਦੇ ਦਿਓ, ਤੁਹਾਨੂੰ ਤਾਂ ਬਿਪਤਾ ਹੀ ਕੁਝ ਨਹੀਂ, ਇੱਕ ਸਟੇਟ ਨੂੰ ਦੇਣਾ ਤਾਂ ਤੁਹਾਨੂੰ ਸੌਖਾ ਹੀ ਬਹੁਤ ਹੈ। ਅਗਰ ਤੁਹਾਨੂੰ ਇਹ ਲੱਗਦਾ ਵੀ ਇਕੱਲੇ ਪੰਜਾਬ ਨੂੰ ਪ੍ਰੋਬਲਮ ਹੈ, ਪੰਜਾਬ ਨੂੰ ਲਿਖ ਕੇ ਪੱਕਾ ਬਿੱਲ 'ਚ ਪਾ ਦਿਓ ਵੀ ਹਾਂ ਇਕੱਲੇ ਪੰਜਾਬ ਦੀ MSP ਪੂਰੀ ਹੋ ਜੂ, ਕੀ ਤੁਹਾਨੂੰ ਹਰਿਆਣਾ ਸੜ ਦੂ? ਹਰਿਆਣਾ ਸੜ ਦੂਗਾ ਕਿ ਇਹ ਮੋਦੀ ਸਾਹਿਬ ਦੀ ਸਰਕਾਰ ਨੂੰ ਹਰਿਆਣਾ ਮਾਫ਼ ਕਰ ਦੂ, ਯੂਪੀ ਮਾਫ਼ ਕਰ ਦੂ, ਗੁਜਰਾਤ ਮਾਫ਼ ਕਰ ਦੂ? ਕੀ ਸੋਚ ਰਹੇ ਨੇ, ਕਿੱਧਰ ਨੂੰ ਲੈ ਕੇ ਜਾ ਰਹੇ ਸਾਨੂੰ? ਅੱਛਾ ਚਲੋ, ਕਹਿ ਰਹੇ ਨੇ ਸਿੱਖਾਂ ਨਾਲ, ਸਿੱਖਾਂ ਦਾ ਮੁੱਦਾ ਨਹੀਂ, ਸਾਡੀ ਟਰਾਲੀ 'ਚ 3 ਹਿੰਦੂਆਂ ਦੇ ਲੜਕੇ ਨੇ, ਹਾਂਜੀ 2 ਮੁਸਲਿਮ ਨੇ, ਅਸੀਂ 6 ਜਾਣੇ ਸਿੱਖ ਹਾਂ ਯਾਰ, ਜਿਹਨੂੰ ਅਸੀਂ ਚੁਣ ਕੇ MP ਬਣਾ ਕੇ ਭੇਜਿਆ ਉਹਨੇ ਸਾਡੇ ਵਿਰੋਧ 'ਚ ਹੱਕ ਪਾ ਵੋਟ ਭਰਤੀ? ਅਸੀਂ, ਮੈਨੂੰ ਨਹੀਂ ਲੱਗਦਾ ਉਰੇ ਜਿੰਨੇ ਖੜੇ ਨੇ ਜਿਹੜੇ ਸਨੀ ਦਿਓਲ ਦਾ ਕੋਈ ਫੈਨ ਨਹੀਂ ਹੋਣਾ। ਮੈਂ ਖੁਦ ਸੀ, ਪਹਿਲਾਂ ਸੀ, ਮੈਂ ਵੀ ਸੀ ਕਹਿ ਰਿਹਾ ਵੀਰੇ, ਮੈਂ ਸੀਗਾ, ਮੈਂ ਹੁਣ ਨਹੀਂ ਹੈਗਾ, ਮੈਂ ਉਹਦੀ ਕਦੇ ਮੂਵੀ ਨਹੀਂ ਦੇਖਦਾ, ਉਹਦੀ ਛੱਡੋ, ਉਹਦੇ ਪੂਰੇ ਖਾਨਦਾਨ ਦੀ ਮੂਵੀ ਨਹੀਂ ਦੇਖਦਾ। ਕਿਉਂ ਯਾਰ, ਅਸੀਂ ਉਹਨੂੰ ਚੁਣ ਕੇ ਭੇਜਿਆ, ਸਾਡੇ ਪੰਜਾਬੀਆਂ ਨੇ ਜਿਤਾ ਕੇ ਉਹਨੂੰ MP ਬਣਾ ਕੇ ਭੇਜਿਆ, ਸਾਰੀ ਜ਼ਿੰਦਗੀ ਅਸੀਂ ਉਹਨਾਂ ਦੀਆਂ ਮੂਵੀਆਂ ਦੇਖੀਆਂ ਨੇ, ਮੈਂ ਖੁਦ ਉਹਦੀਆਂ ਗਾਇਲ ਫਿਲਮਾਂ ਦੇਖਦਾ ਰਿਹਾ, ਘਾਤਕ ਫਿਲਮਾਂ ਦੇ, ਮੈਂ ਬਹੁਤ ਵੱਡਾ ਡਾਈਹਾਰਡ ਫੈਨ ਸੀ ਉਹਦਾ ਹੁਣ ਤਾਂ ਉਹਨੂੰ ਮੈਂ ਜੀਵ ਨਹੀਂ ਕਰਨ ਨੂੰ ਜੀ ਕਰਦਾ ਯਾਰ, ਸਨੀ ਤੋਂ ਵੀ ਮੇਰਾ ਜੀ ਨਹੀਂ ਕਰਦਾ ਉਹਨੂੰ ਬੰਦੇ ਦਾ ਨਾਂ ਲੈਣ ਨੂੰ। ਕਿਉਂ, ਸਾਡਾ ਵਿਰੋਧ ਕੀਤਾ ਯਾਰ ਉਹਨੇ, ਅਸੀਂ ਕਿਸਾਨ ਆ, ਅਸੀਂ ਰੋਟੀ ਖਾਣੀ ਆ, ਤੈਨੂੰ ਅਸੀਂ ਕਿੱਥੇ ਤੱਕ ਲੈ ਗਿਆ? ਤੁਸੀਂ ਧਰਮ ਭਾਜੀ ਸਾਡੇ ਸਿਰ ਤੇ ਉੱਠ ਕੇ ਇੱਕ ਕਿਸਾਨ ਦਾ ਪੁੱਤ ਹੋ ਕੇ ਉਹਨੇ ਕਿਸਾਨਾਂ ਦੀਆਂ ਹੀ ਜੜਾਂ ਵੱਢਤੀਆਂ, ਕੀ ਤੁਸੀਂ ਸੋਚਦੇ ਵੀ ਇੱਕ ਜਿਹੜਾ ਬੰਦਾ ਸਾਡਾ ਹੋ ਕੇ ਨਹੀਂ ਸਾਡਾ ਹੋਇਆ, ਬਾਕੀ ਕੰਗਣਾ ਨਰੌਤ ਵਰਗੀਆਂ ਕੀ ਹੋ ਜਾਣਗੀਆਂ? ਉਹਨਾਂ ਤੋਂ ਅਸੀਂ ਆਸ ਹੀ ਨਹੀਂ ਰੱਖੀ ਕੋਈ ਰਾਤਦਾ ਤਾਂ ਸਿੱਧੀ ਜੀ ਗੱਲ ਹੈ, ਜਿੰਨਾ ਚਿਰ ਮੰਨਦਾ ਨਹੀਂ ਉਹਨਾਂ ਚਿਰ ਰੁਕਣਾ ਤਾਂ ਪੈਣਾ, ਪਵਾਂਗੇ, ਚਾਹੇ ਬਦਲ ਕੇ ਆਈਏ, ਜ਼ਰੂਰੀ ਨਹੀਂ ਵੀ ਮੈਂ ਹੀ ਰਹੂੰਗਾ, ਅਸੀਂ 6-7 ਜਾਣੇ ਆ, ਬਦਲ ਕੇ ਟਰਨ ਵਾਈਜ਼ ਵੀ ਆ ਸਕਦੇ ਆ ਪਿੰਡੋਂ, ਪਰ ਟਰਾਲੀ ਸਾਡੀ ਉਰੇ ਖੜੀ ਆ, ਪੂਰੀ ਖੜੀ ਹੋ, ਲੰਗਰ ਚੱਲਦਾ ਚੱਲੂਗਾ ਜਿੰਨਾ ਚਿਰ ਮੋਦੀ ਸਾਹਿਬ ਮੰਨਦੇ ਨਹੀਂ, ਚਾਹੇ ਮੋਦੀ ਸਾਹਿਬ ਸਾਤੋਂ ਰੋਟੀ ਖਾ ਕੇ ਮੰਨ ਜਾਣ, ਚਾਹੇ ਪਿਆਰ ਨਾ ਮੰਨ ਜਾਣ, ਚਾਹੇ ਅਸੀਂ ਭੁੱਖ ਹੜਤਾਲ 'ਤੇ ਬੈਠ ਕੇ ਮਰ ਜਾਈਏ, ਅਸੀਂ ਮਰਨ ਆਏ ਹਾਂ, ਮਾਰਨ ਨਹੀਂ ਆਏ, ਅਸੀਂ ਮਿਹਨਤ ਨਾਲ ਮਨਾਉਣ ਆਏ ਹਾਂ, ਧੱਕੇ ਨਾਲ ਨਹੀਂ ਆਏ, ਅਸੀਂ ਰਿਕੁਐਸਟ ਕਰਦੇ ਹਾਂ, ਅਸੀਂ ਧਮਕੀ ਨਹੀਂ ਦਿੰਦੇ, ਅਸੀਂ ਪਿਆਰ ਕਰਦੇ ਹਾਂ ਆਪਣੇ ਦੇਸ਼ ਨੂੰ, ਸਾਡਾ ਸਾਡੇ ਦੇਸ਼ ਨਾਲ ਵੈਰ ਨਹੀਂ ਹੈਗਾ, ਅਸੀਂ ਆਪਣੇ ਦੇਸ਼ ਵਾਸੀਆਂ ਨੂੰ ਪਰੇਸ਼ਾਨ ਨਹੀਂ ਕਰਨਾ, ਅਸੀਂ ਖੁਦ ਪਰੇਸ਼ਾਨ ਹਾਂ, ਅਸੀਂ ਅੱਜ ਵੀ ਉਹ ਦੇਸ਼ ਵਾਸੀਆਂ ਨੂੰ ਆਪਣਾ ਰਾਸਤਾ ਰੱਖਿਆ, ਹਰ ਬੰਦੇ ਲਈ ਲੰਗਰ ਲਾਇਆ, ਜੋ ਦਿੱਲੀ ਹਰਿਆਣਾ ਯੂਪੀ ਦਾ ਕਿਸਾਨ ਆ ਸਾਡਾ ਭਾਈ ਹੈ, ਅਸੀਂ ਉਹਨਾਂ ਨਾਲ ਕੋਈ ਵੈਰ ਨਹੀਂ, ਸਾਡਾ ਮੋਦੀ ਸਾਹਿਬ ਨਾਲ ਵੀ ਕੋਈ ਵੈਰ ਨਹੀਂ, ਸਾਨੂੰ ਨਹੀਂ ਪਤਾ ਉਹਨਾਂ ਦੀ ਕੀ ਮਜਬੂਰੀ ਹੈ ਜਾਂ ਕੀ ਉਹਨਾਂ ਦੀ ਸੋਚ ਹੈ, ਬਸ ਸਾਡੀ ਜਿਹੜੀ ਸੋਚ ਹੈ, ਸਾਨੂੰ ਸਾਡੇ ਹੱਕ ਚਾਹੀਦੇ ਨੇ ਬਸ। ਪਹਿਲਾਂ ਤੁਸੀਂ ਮਾਰਿਆ ਨੋਟਬੰਦੀ ਕਰਕੇ, ਸਾਰਾ ਜਿੰਨੀ ਇੰਡਸਟਰੀ ਸੀ ਬੇੜਾ ਬਿਠਾਤਾ, ਸਾਰੀ ਇੰਡਸਟਰੀ ਦਾ, ਉਸ ਤੋਂ ਬਾਅਦ 'ਚ ਆਹ ਕਰੋਨਾ ਨੇ ਸਾਰੇ ਬਿਜ਼ਨਸ ਦਾ ਬੇੜਾ ਬਿਠਾਤਾ, ਅੱਜ ਗੋਲਡ ਦੇ ਪ੍ਰਾਈਜ਼ ਨੇ 52,000, ਇੱਕ ਆਮ ਬੰਦੇ ਨੇ ਆਪਣੀ ਬੇਟੀ ਦਾ ਵਿਆਹ ਨਹੀਂ ਹੋ ਰਿਹਾ ਉਹ ਤੋਂ,
ਜੇ ਕਿਤੇ 2 ਤੋਲੇ ਸੋਨਾ ਲੈਣਾ ਪੈ ਜਾਵੇ ਨਾ, ਕਿਡਨੀਆਂ ਤੱਕ ਵੇਚ ਰਹੇ ਨੇ ਯੂਪੀ ਬਿਹਾਰ ਦੇ ਲੋਕ, ਪੰਜਾਬੀਆਂ ਕੋਲ ਸੋਕਰਾ ਵੀ, ਉਹਨਾਂ ਕੋਲ ਜ਼ਮੀਨ ਆ ਵੇਚਣ ਨੂੰ ਹਲੇ, ਉਹ ਵੇਚ ਕੇ ਗੁਜ਼ਾਰਾ ਕਰ ਰਹੇ ਨੇ ਕਿ ਇਹ ਉਹ ਵੀ ਖੋਣੀ ਚਾਹੁੰਦਾ, ਅਸੀਂ ਵੀ ਕਿਡਨੀਆਂ ਵੇਚੀਏ, ਮੇਰੀਆਂ ਕਿਡਨੀਆਂ ਲਓ, ਮੈਨੂੰ ਲਟਕਾ ਦਿਓ ਜੇ ਮਾਰਨਾ ਉਹਨਾਂ ਨੇ, ਮਰਨ ਨੂੰ ਵੀ ਤਿਆਰ ਹਾਂ, ਪਰ ਅਸੀਂ ਲੜਨਾ ਨਹੀਂ ਗਾ, ਅਸੀਂ ਉਹਨਾਂ ਨੂੰ ਮਾੜਾ ਵੀ ਨਹੀਂ ਕਹਿਣਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਰਿਸਪੈਕਟਡ ਪਰਸਨ ਨੇ, ਅਸੀਂ ਉਹਨਾਂ ਦੀ ਰਿਸਪੈਕਟ ਵੀ ਕਰਦੇ ਹਾਂ, ਪਰ ਅਸੀਂ ਇਹ ਮੁੱਦੇ 'ਤੇ ਉਹਨਾਂ ਦੇ ਸਾਥ ਨਹੀਂ ਹਾਂ। ਸਾਨੂੰ ਆਪਦੇ ਹੱਕ ਚਾਹੀਦੇ ਨੇ, ਚਾਹੀਦੇ ਨੇ, ਚਾਹੀਦੇ ਨੇ, ਹਰ ਹਾਲ 'ਚ ਚਾਹੀਦੇ ਨੇ। ਪੰਜਾਬੀ ਜਿਹੜੇ ਨਹੀਂ ਵੀ ਆਏ, ਅੱਜ ਤੋਂ 3 ਮਹੀਨਿਆਂ ਬਾਅਦ ਅਗਰ ਅੱਜ ਉਹ ਲਾਗੂ ਹੁੰਦਾ, 3 ਮਹੀਨਿਆਂ ਬਾਅਦ ਨਾ ਸਾਰਾ ਪੰਜਾਬ ਉਰੇ ਬੈਠਾ ਹੋਊਗਾ, ਮੈਂ ਗਰੰਟੀ ਦਿੰਦਾ। ਅਗਰ ਕਿਸਾਨ ਚਲੇ ਜਾਂਦੇ ਨਾ, ਤਾਂ 2,80,00,000 ਦਾ 80,00,000 ਸੁਧੇ ਬੱਚੇ ਉਰੇ ਬੈਠੇ ਹੋਣਗੇ। ਕਿਉਂ? ਕਿਉਂਕਿ ਬਿਜਲੀ ਬਿੱਲ ਨੇ ਸਾਰਿਆਂ ਦਾ ਜਲੂਸ ਕੱਢ ਦੇਣਾ। ਵੱਡੇ ਵੱਡੇ ਲੈਂਡ ਲਾਰਡ ਨੇ ਨਾ, ਜਿਹੜੇ ਕਹਿੰਦੇ ਨੇ ਅਸੀਂ ਲੈਂਡ ਲਾਰਡ ਹਾਂ, ਉਹ ਵੀ ਬੈਠੇ ਹੋਣਗੇ ਰੋੜਾਂ 'ਤੇ। ਹੁਣ ਤਾਂ ਇਕੱਲਾ ਕਿਸਾਨ ਬੈਠਾ, ਸਿਰਫ ਕਿਸਾਨ ਆਪਦੇ ਹੱਕ ਮੰਗ ਰਿਹਾ। ਜੇ ਸਾਰਾ ਪੰਜਾਬ ਆਉਂਦਾ ਤਾਂ ਕੀ ਬਣੂਗਾ ਯਾਰ? ਅਸੀਂ ਤਾਂ ਬਹੁਤ ਸਫਾਈ ਦਾ ਧਿਆਨ, ਤੁਸੀਂ ਦੱਸੋ ਅੱਜ ਤੱਕ ਕਦੇ ਵੀ ਇਹੋ ਜਿਹਾ ਅੰਦੋਲਨ ਹੋਇਆ ਜਿਹੜਾ 2.5 ਮਹੀਨੇ ਹੋ ਗਏ ਚੱਲਦੇ ਨੂੰ, ਅਤੇ 7 ਦਿਨ ਹੋ ਗਏ ਦਿੱਲੀ ਇੱਥੇ ਬੈਠੇ ਹਾਂ, ਸਾਨੂੰ ਹਰਿਆਣੇ ਦੇ ਬਾਰਡਰ 'ਤੇ, ਦਿੱਲੀ ਹਰਿਆਣੇ ਦੇ ਬਾਰਡਰ 'ਤੇ ਇੱਕ ਦੰਗਾ, ਇੱਕ ਹਾਦਸਾ, ਇੱਕ ਘਟੀਆ ਘਰ ਹਰਕਤ। ਕਿਹੜੇ ਤੁਸੀਂ ਥੋੜ੍ਹਾ ਚਿਰ ਪਹਿਲਾਂ ਪਟੇਲ ਮੂਵਮੈਂਟ ਦੇਖੇ ਸੀਗੇ ਨਾ, ਕੁਛ ਕੀ ਨਹੀਂ ਹੋਏ, ਰੇਪ ਨਹੀਂ ਹੋਏ, ਲੁੱਟਾਂ ਖੋਹਾਂ ਨਹੀਂ ਹੋਈਆਂ, ਦੰਗੇ ਨਹੀਂ ਹੋਏ। ਅੱਛਾ, ਜਾਟ ਅੰਦੋਲਨ ਦੇਖਿਆ ਸੀ, ਰੇਪ ਨਹੀਂ ਹੋਏ, ਲੁੱਟਾਂ ਖੋਹਾਂ ਨਹੀਂ ਹੋਈਆਂ, ਨੁਕਸਾਨ ਨਹੀਂ ਕੀਤਾ ਕਿਸਾਨ, ਕੋਈ ਪ੍ਰਾਪਰਟੀ ਦਾ ਨੁਕਸਾਨ ਕੀਤਾ? ਗੁੱਜਰ ਅੰਦੋਲਨ 'ਚ ਪ੍ਰਾਪਰਟੀ ਦੇ ਨੁਕਸਾਨ ਹੋਏ? ਇੱਕ ਵੀ ਕਿਸਾਨ ਨੇ ਅੱਜ ਤੱਕ ਕਿਸੇ ਦੇ ਇੱਕ ਰੋੜੀ ਵੀ ਮਾਰੀ ਆ? ਹਜੇ ਵੀ ਸਾਨੂੰ ਪਲੈਂਟ ਕਹਿ ਰਹੇ ਨੇ ਯਾਰ, ਅਸੀਂ ਪਲੈਂਟ ਨਹੀਂ ਹੈਗੇ, ਅਸੀਂ ਆਪਦਾ ਹੱਕ ਲੈਣਾ, ਲੈਣਾ ਵੀ ਪਿਆਰ ਨਾਲ, ਲੜ ਕੇ ਨਹੀਂ ਲੈਣਾ। ਜੇ ਲੜ ਕੇ ਲੈਣਾ ਹੁੰਦਾ ਤਾਂ ਹੁਣ ਥਾਈ ਬਹੁਤ ਕੁਛ ਹੋ ਜਾਂਦਾ। ਅਸੀਂ ਵੀ ਕਿਸੇ ਦੇ ਧੀ ਪੁੱਤ ਹਾਂ, ਸਾਡੇ ਵੀ ਕੋਈ ਧੀ ਪੁੱਤ ਨੇ, ਜੋ ਸਾਡੇ ਨਾਲ ਲੜਨਗੇ ਉਹ ਵੀ ਕਿਸੇ ਦੇ ਧੀ ਪੁੱਤ ਨੇ, ਉਹਨਾਂ ਦੇ ਵੀ ਧੀ ਪੁੱਤ ਨੇ, ਚਾਹੇ ਇੱਧਰਲਾ ਮਰਜੇ, ਚਾਹੇ ਇੱਧਰਲਾ ਮਰਜੇ, ਚਾਹੇ ਫੌਜੀ ਮਰਜੇ, ਚਾਹੇ ਪੁਲਸੀਆ ਮਰਜੇ, ਚਾਹੇ ਮਰਜੇ ਕਿਸਾਨ, ਮਰਨਾ ਇੱਕ ਮਾਂ ਦੇ ਪੁੱਤ ਨੇ ਹੀ ਹੈ। ਅਗਰ ਅੱਜ ਇਹ ਕਾਨੂੰਨ ਪਾਲੇ ਪਾਸ ਹੋ ਗਏ ਨਾ, ਤਾਂ ਸਾਡੇ ਬੱਚੇ ਵੀ ਯੂਪੀ ਬਿਹਾਰ ਵਾਂਗੂ ਰੁਜ਼ਗਾਰ ਦੇ ਲਈ ਭੜਕਾਂਗੇ, ਸਾਡੇ ਵੀ ਬੁਰੇ ਹਾਲ ਹੋਣਗੇ, ਅਸੀਂ ਨਹੀਂ ਚਾਹੁੰਦੇ। ਦੇਖੋ ਕਿਉਂ ਰਵਾ ਰਹੇ ਹੋ ਮੋਦੀ ਸਾਹਿਬ, ਹੁਣ ਤਾਂ ਹੰਝੂ ਵੀ ਆ ਗਏ ਸਾਡੇ ਅੱਖਾਂ 'ਚੋਂ।